ਦੋਸਤੋ ਕਈ ਵਾਰੀ ਜਦੋਂ ਆਪਾਂ ਪੈ ਕੇ ਮੋਬਾਈਲ ਦੇਖਦੇ ਆ ਨਾ ਤੇ ਚਾਰਜ ਤੇ ਲਾ ਕੇ ਤੇ ਆਪਾਂ ਡਾਟਾ ਕੇਬਲ ਆਪਣੇ ਇਸ ਤਰ੍ਹਾਂ ਲੱਗ ਜਾਂਦੀ ਹੈ ਇੱਥੇ ਨਾਲ, ਉਹ ਡਿਸਟਰਬ ਵੀ ਕਰਦੀ ਹੈ ਤੇ ਉਹ ਟੁੱਟ ਵੀ ਜਾਂਦੀ ਹੈਗੀ। ਇਹਦਾ ਹੱਲ ਮੈਂ ਤੁਹਾਨੂੰ ਦੱਸਦਾ ਕਿ ਕੀ ਹੱਲ ਹੈ। ਬਸ ਤੁਸੀਂ ਇੱਕ ਐਪਲੀਕੇਸ਼ਨ ਡਾਊਨਲੋਡ ਕਰਨੀ ਹੈ ਜਿਹਦੇ ਨਾਲ ਤੁਹਾਡੀ ਸਕਰੀਨ ਹੈ ਜਿਹੜੀ ਉਹ ਰੋਟੇਟ ਕਰ ਜੂਗੀ, ਯਾਨੀ ਕਿ ਘੁੰਮ ਜੂਗੀ, ਤੇ ਤੁਸੀਂ ਮੋਬਾਈਲ ਦਾ ਜਿਹੜਾ ਉੱਪਰਲਾ ਪਾਸਾ ਉਹ ਥੱਲੇ ਕਰਕੇ ਤੇ ਥੱਲੜਾ ਪਾਸਾ ਉੱਪਰ ਕਰਕੇ ਵੀ ਮੋਬਾਈਲ ਦੇਖ ਸਕਦੇ ਹੋ। ਆਹ ਦੇਖੋ ਮੈਂ ਤੁਹਾਨੂੰ ਦਿਖਾਉਣਾਗਾ, ਜਿਹੜੀ ਸਕਰੀਨ ਹੈਗੀ ਉਹ ਘੁੰਮ ਜੂਗੀ ਤੇ ਜਿਹੜਾ ਚਾਰਜ ਵਾਲਾ ਪਾਸਾ ਉਹ ਉੱਪਰ ਆ ਜੂਗਾ। ਪਲੇ ਸਟੋਰ ਦੇ ਵਿੱਚ ਜਾਓ, ਪਲੇ ਸਟੋਰ ਦੇ ਵਿੱਚ ਜਾ ਕੇ ਤੇ ਉੱਪਰ ਸਰਚ ਕਰੋ ਕੰਟਰੋਲ ਸਕਰੀਨ ਰੋਟੇਸ਼ਨ। ਆਹ ਐਪਲੀਕੇਸ਼ਨ ਆ, ਉਹ 2-3 MB ਦੀ ਐਪਲੀਕੇਸ਼ਨ ਹੈ ਤੇ ਇਹਨੂੰ ਇੰਸਟਾਲ ਕਰ ਲਓ। ਥੋੜੇ ਟਾਈਮ ਦੇ ਵਿੱਚ ਇੰਸਟਾਲ ਹੋ ਜੂਗੀ। ਇੰਸਟਾਲ ਕਰਨ ਤੋਂ ਬਾਅਦ ਇਹਨੂੰ ਓਪਨ ਕਰਨਾ, ਓਪਨ ਕਰੋ, ਅਲਾਓ ਕਰੋ। ਤੇ ਕਈ ਮੋਬਾਈਲਾਂ ਦੇ ਵਿੱਚ ਇਸ ਤਰ੍ਹਾਂ ਪਰਮਿਸ਼ਨ ਮੰਗ ਸਕਦਾ ਤੇ ਕਈਆਂ ਦੇ ਵਿੱਚ ਸਿੱਧਾ ਵੀ ਚੱਲ ਸਕਦਾ। ਇਹਨੂੰ ਅਲਾਓ ਕਰ ਦਿਓ। ਅਲਾਓ ਕਰਕੇ ਕੰਟਰੋਲ ਸਕਰੀਨ ਵਾਲਾ ਜਿਹੜਾ ਇਹ ਪਰਮਿਸ਼ਨ ਆ, ਪਰਮਿਸ਼ਨ ਦੇ ਦਿਓ ਇਹਨੂੰ ਤੇ ਵਾਪਸ ਆ ਜਾਓ। ਵਾਪਸ ਆ ਕੇ ਜਿਹੜਾ ਆ ਪਹਿਲੇ ਨੰਬਰ ਵਾਲਾ ਸਟਾਰਟ ਸਰਵਿਸ, ਇਹਨੂੰ ਓਕੇ ਕਰ ਦਿਓ। ਲਓ ਜੀ, ਤੁਹਾਡਾ ਕੰਮ ਹੋ ਗਿਆ। ਨਾ ਤੁਹਾਡੀ ਕੇਬਲ ਟੁੱਟਣੀ ਹੈ ਨਾ ਕੁਛ ਹੋਰ। ਵਾਪਸ ਜਾ ਕੇ ਇਹ ਦੇਖੋ, ਹੁਣ ਆਪਾਂ ਜਦੋਂ ਮੋਬਾਈਲ ਉਲਟਾ ਕਰਾਂਗੇ, ਆ ਦੇਖੋ ਸਭ ਕੁਝ ਉਲਟਾ ਹੋ ਗਿਆ। ਇਹ ਦੇਖੋ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ, ਚੈਨਲ ਫੋਲੋ ਤੇ ਸਬਸਕ੍ਰਾਈਬ ਕਰਕੇ ਤੇ ਬੈਲ ਆਈਕਨ ਜ਼ਰੂਰ ਦਬਾ ਦਿਓ ਜੀ।